ड्रेन का गंदा पानी बारिश के पानी से ओवरफ्लो होकर किसानों के खेतों में घुसा। जगरांव में बारिश के कारण हर साल कोई न कोई समस्या खड़ी हो जाती है और आज जगरांव प्रेस के लोगों ने जगरांव की ढालीवाल कॉलोनी के पास मौका देखा तो वहां पर एक सेम जाती है जो कि पिछले काफ़ी समय से साफ नहीं हुई है और जिससे वह बारिश के दिनों में पानी से भर जाती है और उसका पानी ओवरफ्लो हो जाता है और वहां पर कुछ किसानों के खेतों और घरों में ये गंदा पानी निकल जाता है। मौके पर एक किसान परमेश्वर ने बताया कि हमने पिछले साल भी सरकार को लिखकर भेजा था और जगरांव के एसडीएम राम सिंह ने एक दिन इस ड्रेन का मौका भी देखा था, परंतु हाल अभी के अभी वैसे ही वैसे हैं। बहुत नुकसान होंदा, इस खातर इन्हू सफाई वधिया तरीके कराई जाए। अगे जो उत्थे नानकसर दे कोले उत्थे महकमे ने आम तां पुल नूं बनाउण दे लई ਇਹ ਸਾਨੂੰ ਪੈਪਾਂ ਪਾਉਣ ਦੀ ਇਜਾਜ਼ਤ ਵੀ ਨਹੀਂ ਦਿੰਦੇ ਵੀ ਜੇ ਪੁਲ ਬਣਾਉਣਾ ਤਾਂ ਇੱਕ ਲੈਂਟਰ ਦਾ ਪੁਲ ਬਣਾਓ ਇਹਦੇ ਉੱਤੋਂ ਦੀ ਤਾਂ ਜਿਹੜੇ ਪਾਣੀ ਸਹੀ ਲੰਘੇ। ਉੱਥੇ ਇਹਨਾਂ ਨੇ ਨਾਲਾ ਬਣਵਾ ਕੇ ਛੱਤਾਂ ਕਰਵਾ ਕੇ ਇਹ ਮਹਿਕਮੇ ਨੇ ਪਤਾ ਨਹੀਂ ਕੀ ਇਹਨਾਂ ਦੀ ਅੰਦਰੂਨੀ ਗੁਪਤ ਮਿਲਾਪ ਹੋਈ ਆ ਉਹ ਕਰਕੇ ਉਹਦਾ ਲੈਵਲ ਉੱਚਾ ਜਾਂ ਨੀਵਾਂ ਹੋਣ ਕਰਕੇ ਸਾਡਾ ਪਾਣੀ ਪਿੱਛੇ ਡਾਫ ਲੱਗਦਾ। ਸਾਡੇ ਖੇਤਾਂ ਦਾ ਬਹੁਤ ਨੁਕਸਾਨ ਆ, ਤੁਸੀਂ ਸਾਰਾ ਦੇਖ ਰਹੇ ਹੋ ਵੀ ਇਹ ਨੁਕਸਾਨ ਆ ਜਿਹੜਾ ਸਾਡਾ ਝੋਨਾ ਡੁੱਬ ਗਿਆ ਲੱਗਿਆ ਹੋਇਆ ਤੇ ਸਾਡਾ ਇਹਨੂੰ ਰੋਕਣ ਦੇ ਸਫਾਈ ਸਹੀ ਕਰਾਈ ਜਾਵੇ। ਜੇ ਸਾਡਾ ਵੀ ਉਸੇ ਤਰ੍ਹਾਂ ਹੀ ਨਾਲਾ ਜਗਰਾਉਂ ਸ਼ਹਿਰ ਤੋਂ ਲੈ ਕੇ ਨਾਨਕਸਰ ਤੱਕ ਪੱਕਾ ਨਾਲਾ ਬਣਾ ਦਿਓ, ਸਾਡਾ ਨੁਕਸਾਨ ਨਹੀਂ ਹੋਊਗਾ ਔਰ ਸਾਡਾ ਪਾਣੀ ਪੈਂਦਾ ਹੋ ਜਾਊਗਾ। ਅਸੀਂ ਪ੍ਰਸ਼ਾਸਨ ਨੂੰ ਪੁਰਜੋਰ ਮੰਗ ਕਰਦੇ ਹਾਂ ਵੀ ਸਾਡੀ ਇਹਨੂੰ ਖਾਸ ਧਿਆਨ ਦਿੱਤਾ ਜਾਵੇ, ਨਹੀਂ ਤਾਂ ਸਾਨੂੰ ਇਕੱਠੇ ਹੋ ਕੇ ਮਜਬੂਰਨ ਤੌਰ ਦੇ ਉੱਤੇ ਇੱਕ ਸੰਘਰਸ਼ ਕਰਨਾ ਪਊਗਾ ਤਾਂ ਜੋ ਸਾਨੂੰ ਉਹ ਮਜਬੂਰ ਨਾ ਕਰਨ। ਇਸ ਖਾਤਰ ਸਾਡੀ ਅਪੀਲ ਨੂੰ ਇਹ ਅਪੀਲ ਹੀ ਸਮਝਣ, ਇਹਦੀ ਸਫਾਈ ਵਧੀਆ ਤਰੀਕੇ ਕਰਾਈ ਜੋ। ਅਸੀਂ ਕਈ ਵਾਰੀ ਪੱਪੂ ਪ੍ਰਧਾਨ ਕੋਲੇ ਜਾ ਕੇ ਆਏ ਹਾਂ, ਉਹਨੂੰ ਕਿਹਾ ਵਾ ਵੀ ਸਾਡੀ ਸਫਾਈ ਸੇਮ ਦੀ ਕਰਾਓ। 7 ਸਾਲ ਹੋ ਗਏ ਸਾਡੀ ਸੇਮ ਦੀ ਸਫਾਈ ਹੁਣ ਤੱਕ ਨਹੀਂ ਹੋਈ। ਹੁਣ ਸਾਨੂੰ ਮਜਬੂਰਨ ਤੌਰ ਤੇ ਇਹ ਸਾਰਾ ਕੰਮਕਾਰ ਕਰਨਾ ਪੈ ਰਿਹਾ। ਜੇ ਪ੍ਰਸ਼ਾਸਨ ਸਾਡੀ ਨਹੀਂ ਸੁਣੂਗਾ ਅਸੀਂ ਅਗਲੀ ਕਾਰਵਾਈ ਜੋ ਅਸੀਂ ਸਾਰਾ ਕਰਾਂਗੇ ਉਹ ਅਸੀਂ ਉਹਨੂੰ ਮਜਬੂਰ ਹੋ ਕੇ ਕਰਾਂਗੇ।